ਗੋਗੜ ਦਲੇ ਨੱਡੀਏ ਨੀ ਹਾਉ ਸਰਦੀ ਆ ਦੁਨੀਆ ਯਾਰਾਂ ਦੀ ਚੜ ਤੋਂ ਰੁਪਿਆ ਨਾ ਰੁਕਦਾ ਏ ਵਹਿਮ ਕਰ ਦੋ ਮੈਂ ਖਤਮਣੇ ਦਬਾਉਣੇ ਵਾਲੀ ਗੱਲ ਛੱਡ ਦੋ ਰੱਖ ਦਿੰਦਾ ਪੱਟ ਕੇ ਗੱਭਰੂ ਜੜ ਤੋਂ ਗਲ ਤੋਂ ਪਲਾਈਟ ਬੋਲੀ ਕਰਦੇ ਆ ਰਾਈਟ ਕੰਮ ਜਿਹਨੇ ਕੀਤੇ ਹੁਣ ਤਾਈਂ ਪੀਕ ਬਿਨਾਂ ਗੱਲੋਂ ਅੱਕ ਜੇ ਕੋ ਟੱਪਦਾ ਏ ਲੀਗ ਫੇਰ ਆਪਣੇ ਤਰੀਕੇ ਨਾਲ ਕਰਦੀ ਏ ਠੀਕ ਵੇਲੋ ਖੁੱਲੀਆਂ ਖੜਾਕਾਂ ਢੇਲੀ ਲਾਉਂਦੇ ਡੰਡ ਨੀ ਨੱਕ ਭਰ ਕੇ ਰੱਖਿਆ ਸੰਦ ਨੀ ਚਿੱਟੇ ਦਿਨ ਚੋਬਰ ਚੜਾਉਂਦੇ ਚੰਦ ਨੀ ਫੇਰ ਸਾਡੇ ਨਾਲ ਛੋਟੇ ਟੈਂਡ ਐਂਡ ਨੀ